पूरे जगते वसदे पंजाबी प्यारे हो किसान बाजवा तुहाडी खिदमत हाजिर। अज असीं तुहाडे नाल गल कर रहे हां पनूहां जट कबीला। पनूहां जट कबीला पनूहां वी इहनूं आखदे ने ते पनूहां वी आखदे ने। इह सूरजवंशी जट कबीला जिहड़ा कबल मसीह तों जाणिया जग जाणिया कबीला। पनूहां पुत्तर सी पनू दा ते पोतरा सी बुच्चा दा ते पड़पोता सी नायच दा। इह लोग दक्षिणी पंजाब विच अलीपुर मुजफ्फरगढ़ मिंचनाबाद हासलपुर मीरपुर मथेला विच ढेर गिनती च वसदे ने। ये लोग हिंदू मुसलमान ते सिख तिन्हां धर्मां विच ही ने। इहदे अलावा ये लोग बलूचिस्तान ते ईरान विच करमान ते दश्ते लूत विच भी ढेर गिनती विच वसदे ने। कंछक दे जमाने अंदर ये राज करदे रहे ने। ये जट्टां दा तगड़ा कबीला ते तगड़े जगीरदार ने ते मलक ते रईस दे लकब नूं अपने नावां दा शिंगार बनांदे ने। हुण असीं वेखदे हां भी पनूहां जट कबीला दा जिक्र होर कित्थे कित्थे किहड़े किहड़े तस्करियां दे अंदर मिलदा है। ग्लासरी ऑफ ट्राइब्स एंड कास्ट विच ईडी मैकलेगन ते एच ए रूजना पनूहां जट कबीले बारे लिखिया होया मुल्तान विच वाई वन जट कबीलचा। अगे इसे तस्करे अंदर पनूहां दे बच्चियां अते होर कबीलियां दा भी जिक्र कीता पर उन्हां कबीलियां दा पनूहां जट कबीले नाल कोई तलक उन्हां नहीं दस्या। हुण असीं पनूहां जट कबीले दा कुर्सीनामा तुहाडे नाल सांझा करदे हां जो साडे मित्र प्यारे डॉक्टर लाल बख्श नायक मल्ली जट ने मीरपुर मथेला सिंध तो साडे नाल सांझा कीता। उस कुर्सीनामे मुताबक हज़रत आदम अलैहिस्सलाम जिन्हां नूं हिंदी विच शिव शंकर आख्या गया महादेव आख्या गया ते उन्हां नूं चोखा गेरे वंझ के नां आउंदा हज़रत नूह अलैहिस्सलाम दा जिन्हां नूं हिंदी विच मनू दूसरा मनू आख्या गया ते जिन्हां दी कबर यानी हज़रत नूह अलैहिस्सलाम दी कबर पिंड मंडा जिला गुजरात काठियावाड़ विच और उस जूए उन्हां नूं मनू महाराष्ट्र आख्या जांदा। हज़रत नूह अलैहिस्सलाम दीआं दूह सवाणियां विचों सत पुत्तर होए। उन्हां दी पहली सवाणी सनहा विचों तीन पुत्तर साम आम ते याफस होए। याफस दा दूजा नाम हेशवी सी। उन्हां दी दूजी सवाणी जिहड़ी वायला सी उहदी कुख चार पुत्तर होए कनान यरन हरहर ते अजम। लेकिन ये जिहड़ी दूसरी बीवी ते उहदे पुत्तर सन ये बेअदब सन हज़रत नूह अलैहिस्सलाम दे। उन्हां ने बड़ा समझाया कि तूफान आउण वाला उहदे विच रुढ़ जाणी हर शै मुक जाएगी ते मेरे बेड़े च बाह के बह जाओ। लेकिन वह ना बैठे। उन्होंने आख्या कि हे खां ये किहड़ा ये किहड़ी गल है किस तरह तूफान आएगा। नतीजा आया कि तूफान नूह नदी आ गई तूफान नूह आ गया और वो जिहड़े पंजे मां पुत्र सन वो डुब के मर गया। इस तरह फिर औलाद जिहड़ी हज़रत नूह अलैहिस्सलाम दे पहलियां तिना बच्चों की अगे टुरी। इन्हां विचों जिहड़ी साम की नसल सी वह सामी सदाई तो एशिया दे विच वस गई तो हाम की नसल जिहड़ी अफरीका च जा वसी तो याफस जिहड़ा सी ना जिहनूं हिंदी विच महेश आख्या गया उहदी औलाद दे तुर्की चीन तो यूरोप दे विच वस गए। मुड़ के साम का पुत्र होया जी अरफका सिंध जिहदा दूजा नाम सिंध सी। ईश्वर जी का दूजा नाम हिंद सी। आराम जी के नाँ तो आर्मीनिया पिया। असवर जी के नाँ तो फारस वसया। लूद जी के नाँ तो रोम वसया। बलकान जिहदे दो पुत्र खरासान ते शाम होए ने। समआन कनआन जिहदा दूजा नाँ किकान सी। लावर ईलाम जिहनूं अरबां ने गीलाम पढ़िया लिखिया ते मूरज। अगों अरफका सिंध सिंध दे पुत्र होए ने सखर पखर ठठा होल हरमेश अमर। अमर जिहड़ा इहदी नसलों सिकंदर दुलकरनैन होए ने। डागर डागर गैर आरिया नसल सी। जलूदर जाशर जिहदा दूजा नाँ लौजर सी। ये समूद बादशाह जिहड़ा होया आदि ते समूद दा जिहड़ा किस्सा कुरान च आउंदा वो नसल इहदी तों टुरिया। अगला पुत्र सी गुजरात। अगला गारा जिहदे नाँ तो हड़प्पा शहर वसया। अगला पुत्र सी टैक्सला। अगला सी हंड जिहदे नाँ तो सुआबी शहर वसया। अगला आसाम। अगला तामली जिहदे तो तामिल कौम जिहड़ी तमिलनाडु कौम है वह वसी। अगला सी मूला जिहदे नाँ तो मूलस्तान या मल्लस्तान या कशेपुरा जिहड़े मुल्तान के पुराने नाँ ने ये वसया। अगला सी मिजोराम। अगला सी मकरान जिहदा दूजा नाँ मकान भी है ते अगला सी हनवादर जिहदा दूजा नाँ गवादर भी है। अगले पुत्र दा नाँ सी कीकान। इहदा नाँ कलात इहदे नाँ तों वसया। कीकान जट कबीला भी माजी च बहुत तगड़ा कबीला रहा अज भी मौजूद है। अगला सी खुजदार ते अगला सीस जिहदे नाँ तों बलोचिस्तान अपना ईरान दा सीस्तान दा सूबा वसया। अगों मूला जिहड़ा उहदे पुत्र सन आस टूबर सरवाई ते इरम।
ਅੱਗੋਂ ਇਰਮ ਦਾ ਪੁੱਤਰ ਹੋਇਆ ਊਜ਼ ਦਾ ਪੁੱਤਰ ਹੋਇਆ ਸਾਗਤ, ਸਾਗਤ ਦਾ ਦੂਜਾ ਨਾਮ ਇਰਮ ਸੀ ਅਤੇ ਅੱਗੋਂ ਇਰਮ ਦਾ ਪੁੱਤਰ ਹੋਇਆ ਆਦ ਜਿਹਦਾ ਦੂਜਾ ਨਾਮ ਮੋਹਨ ਸੀ ਅਤੇ ਮੋਹਨ ਦਾ ਪੁੱਤਰ ਹੋਇਆ ਜੀ ਜਲੂਦ ਇਹਦੇ ਪੁੱਤਰ ਹੋਏ ਨੇ ਮੋਹਨ ਦੇ ਆਦ ਜਿਹੜਾ ਨਾ ਜੀ ਆਦ ਦਾ ਦੂਜਾ ਨਾਮ ਮੋਹਨ ਵੀ ਸੀ ਜਿਹਨੇ ਮੋਹਨ ਜੋ ਦੜੋ ਜਿਹਦੇ ਨਾਂ ਤੋਂ ਵਸਿਆ ਮੋਹਨ ਕੋਟ ਵਸਿਆ ਇਹਦੇ ਅੱਗੋਂ ਪੁੱਤਰ ਹੋਏ ਨੇ ਜਲੂਦ ਸਹਿਰੇਬ ਸਹਿਰੇਬ ਦੀ ਨਸਲੋਂ ਨਮਰੂਦ ਬਾਦਸ਼ਾਹ ਦਾ ਖਾਨਦਾਨ ਟੁਰਿਆ ਪੱਤਣ ਜਿਹੜਾ ਪੱਤਣ ਮੁਨਾਰੇ ਨੇ ਰਹੀਮ ਯਾਰ ਖਾਂ ਦੇ ਵਿੱਚ ਕਾਹੂ ਕਾਹੂ ਜਾਂ ਦੜਾ ਮਸ਼ਹੂਰ ਹੈ ਜੁੱਕਰ ਜੁੱਕਰ ਜਾਂ ਦੜਾ ਵੀ ਹੈ ਸਿੰਧ ਵਿੱਚ ਕੋਟ ਡੀ ਜੀ ਡੀ ਜੀ ਹੋਇਆ ਜਿਹਦੇ ਨਾਂ ਤੋਂ ਕੋਟ ਡੀ ਜੀ ਕਿਲ੍ਹਾ ਵੀ ਹੈ ਅਰੋੜ ਕਿਲ੍ਹਾ ਅਰੋੜ ਵੀ ਹੈ ਦੁਹਾਗਾ ਰੋੜਕਾ ਤਲੂੰਜਾ ਤਲੂੰਜਾ ਖੁਸ਼ਾਬ ਵਿੱਚ ਕਿਲ੍ਹਾ ਹੈ ਡਾਗਾ ਸ਼ਦਾਦ ਸ਼ਦੀਦ ਬਾਲਾ ਬਾਲਾ ਦੇ ਨਾਂ ਤੋਂ ਤਿੰਨ ਕਿਲ੍ਹੇ ਨੇ ਇੱਥੇ ਸਿੰਧ ਵਿਲਾਇਤ ਜੱਟ ਦੇਸ਼ ਦੇ ਵਿੱਚ ਮਹਿਰ ਮੇਹਰਗੜ੍ਹ ਬਲੋਚਿਸਤਾਨ ਅਤੇ ਸੁਹਾਗਾ ਅੱਗੋਂ ਜਲੂਦ ਦਾ ਪੁੱਤਰ ਹੋਇਆ ਜੀ ਬਾਰ ਨੰਦ ਛੱਲਾ ਅੰਬਰ ਬ੍ਰਹਮਾ ਸੁਹਾਗਾ ਮੋਢਾ ਅੱਗੋਂ ਇਹਨਾਂ ਵਿੱਚੋਂ ਬਾਹ ਦੇ ਪੁੱਤਰ ਹੋਏ ਵਿਸ਼ਨੂੰ ਵੇਦ ਸੁਰੰਭੂ ਸ਼ੰਕਰ ਚੇਤੂ ਸੇਂਭੂ ਅਤੇ ਗੋਰਖ ਗੋਰਖ ਦਾ ਦੂਜਾ ਨਾਂ ਹਜ਼ਰਤ ਹੂਦ ਲੈ ਸਲਾਮ ਸੀ ਜਿਹੜੇ ਰਸੂਲ ਵੀ ਹੋਏ ਨੇ ਇਹਨਾਂ ਦਾ ਦੂਜਾ ਨਾਂ ਪਿਸ਼ਾਰਾਮ ਵੀ ਸੀ ਅੱਗੋਂ ਗੋਰਖ ਯਾਨੀ ਹਜ਼ਰਤ ਹੂਦ ਲੈ ਸਲਾਮ ਹੋਰਾਂ ਦੇ ਪੁੱਤਰ ਹੋਏ ਜੀ ਅਰੜ ਜਿਹਦੇ ਨਾਂ ਤੋਂ ਹਰੀੜ ਦਾ ਕਿਲ੍ਹਾ ਸਿੰਧ ਦੇ ਵਿੱਚ ਦਾਦੂ ਦੇ ਅੰਦਰ ਅਤੇ ਗੱਬਰ ਬੱਬਰ ਤੰਦੂਰ ਬਰਬਰਾ ਹੇਮ ਅਤੇ ਬੇਮ ਅੱਗੋਂ ਬਰਬਰਾ ਦੇ ਪੁੱਤਰ ਹੋਏ ਅਬਰੂ ਅੱਬਰ ਅਤੇ ਅਬਰੀਨ ਅੱਗੋਂ ਇਹਨਾਂ ਵਿੱਚੋਂ ਅਬਰੂ ਦੇ ਪੁੱਤਰ ਹੋਏ ਕੈਤਾਨ ਸੋਮ ਮਹਿਲਾ ਅਗਨੀ ਸੂਈ ਨਿਰਸਲ ਸੱਲਾ ਭੂਮੀ ਮੰਦਰ ਮਹਾਨ ਸਰੂਸ ਅਰਨੰਦ ਅਤੇ ਯਾਕੂਬ ਇਹਨਾਂ ਵਿੱਚੋਂ ਕੈਤਾਨ ਦਾ ਪੁੱਤਰ ਹੋਇਆ ਯਕਤਾਨ ਫਲਜ ਸਲਜ ਅਤੇ ਯਾਰਬ ਇਹ ਫਲਜ ਸਲਜ ਅਤੇ ਯਾਰਬ ਜਿਹੜੇ ਨੇ ਤਿੰਨੇ ਯਮਨ ਚਲੇ ਗਏ ਇਹਨਾਂ ਉੱਥੇ ਜਾ ਕੇ ਸੁਬਾਹ ਦੀ ਕੌਮ ਵਸਾਈ ਜਿਨ੍ਹਾਂ ਦੀ ਮਲਕਾ ਬਲਕੀਸ ਇਹਨਾਂ ਦੀ ਨਸਲੋਂ ਸੀ ਅਤੇ ਅੱਗੋਂ ਇਹਨਾਂ ਦੇ ਵਿੱਚੋਂ ਯਕਤਾਨ ਜਿਹੜਾ ਨਾ ਜੀ ਉਹਦਾ ਪੁੱਤਰ ਅੱਗੋਂ ਹੋਇਆ ਸ਼ਾਹਰੁਖ ਜਿਹਦਾ ਦੂਜਾ ਨਾਂ ਮੰਬਾ ਸੀ ਅਤੇ ਅੱਗੋਂ ਉਹਦਾ ਪੁੱਤਰ ਹੋਇਆ ਨਾਹੂਰ ਜਿਨ੍ਹਾਂ ਦਾ ਦੂਜਾ ਨਾਂ ਹਜ਼ਰਤ ਅਯੂਬ ਲੈ ਇਸਲਾਮ ਸੀ ਇਹ ਮੁਲਤਾਨ ਦੇ ਬਾਦਸ਼ਾਹ ਸਨ ਮੁਲਤਾਨ ਦੇ ਵਿੱਚ ਹੀ ਰਸੂਲ ਵੀ ਸਨ ਔਰ ਇਹਨਾਂ ਦਾ ਜਿਹੜੀ ਕਬਰ ਹੈ ਬੂਹੜ ਗੇਟ ਮੁਲਤਾਨ ਦੇ ਅੰਦਰ ਵਾਲੇ ਪਾਸੇ ਮੌਜੂਦ ਹੈ ਇਹਨਾਂ ਦੇ ਅੱਗੋਂ ਪੁੱਤਰ ਹੋਏ ਹਜ਼ਰਤ ਅਯੂਬ ਲੈ ਇਸਲਾਮ ਦੇ ਸ਼ਬਰ ਬਸ਼ਰ ਬਸ਼ਰ ਦਾ ਦੂਜਾ ਨਾਂ ਜ਼ੁਲਕਿਫਲ ਵੀ ਸੀ ਸ਼ਬੀਰ ਬਸ਼ੀਰ ਖਾਰਾਨ ਖਾਰਾਨ ਜਿਹੜੇ ਸਨ ਅੰਮਾ ਸਾਇਰਾ ਦੇ ਵਾਲੇ ਸਨ ਅਤੇ ਤਾਰਖ ਇਹ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਦੇ ਵਾਲੇ ਸਨ ਅਤੇ ਆਜ਼ਰ ਅੱਗੋਂ ਤਾਰਖ ਦੇ ਪੁੱਤਰ ਹੋਏ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨਾ ਫਾਊਰ ਨਾਹੂਰ ਅਤੇ ਹਾਰਾਨ ਇਹਨਾਂ ਵਿੱਚੋਂ ਫਾਊਰ ਹਕੀਮ ਲੁਕਮਾਨ ਦੇ ਵਾਲੇ ਸਨ ਨਾਹੂਰ ਜਿਹੜੇ ਸਨ ਉਹਨਾਂ ਦੇ ਪੁੱਤਰ ਹੋਏ ਲਾਬਾਨ ਅਤੇ ਨੀਟੂਏਲ ਅਤੇ ਹਾਰਾਨ ਦੇ ਪੁੱਤਰ ਹੋਏ ਹਜ਼ਰਤ ਲੂਤ ਅੱਗੋਂ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਦੀਆਂ ਚਾਰ ਸੁਹਾਣੀ 13 ਪੁੱਤਰ ਅਤੇ 2 ਧੀਆਂ ਹੋਈਆਂ ਪਹਿਲੀ ਬੀਵੀ ਅੰਮਾ ਸਾਇਰਾ ਵਿੱਚੋਂ ਹਜ਼ਰਤ ਸਾਕ ਅਲੈਹਿ ਸਲਾਮ ਹੋਏ ਜਿਨ੍ਹਾਂ ਨੂੰ ਅਜ਼ ਹੱਕ ਵੀ ਆਖਿਆ ਗਿਆ ਉਹ ਅੰਗਰ ਸੀ ਭਗਵਾਨ ਵੀ ਉਹਨਾਂ ਨੂੰ ਆਖਿਆ ਗਿਆ ਹਿੰਦੀ 'ਚ ਅਤੇ ਅੰਮਾ ਹਾਜ਼ਰਾ ਦੀ ਕੁੱਖੋਂ ਹਜ਼ਰਤ ਇਸਮਾਈਲ ਅਲੈਹਿ ਸਲਾਮ ਜਿਨ੍ਹਾਂ ਨੂੰ ਹਜ਼ਰਾ ਅਥਰੂ ਭਗਵਾਨ ਆਖਿਆ ਗਿਆ ਅਤੇ ਤੀਜੀ ਸੁਹਾਣੀ ਕਤੂਰਾ ਵਿੱਚੋਂ 6 ਪੁੱਤਰ ਅਤੇ 1 ਧੀ ਲਾਲੀ ਬਾਈ ਹੋਏ ਅਤੇ ਚੌਥੀ ਬੀਵੀ ਅੰਮਾ ਹਾਜ਼ੀਆ ਵਿੱਚੋਂ 5 ਪੁੱਤਰ ਅਤੇ 1 ਧੀ ਲਬੂਦਾ ਬਾਈ ਹੋਈ ਅੱਗੋਂ ਹਜ਼ਰਤ ਇਸਮਾਈਲ ਅਲੈਹਿ ਸਲਾਮ ਉਹਨਾਂ ਦੀਆਂ 3 ਸੁਹਾਣੀਆਂ ਵਿੱਚੋਂ ਔਲਾਦ ਬਸ ਮਿਜ਼ਾਗ ਨਾਂ ਦੀ ਬੀਵੀ ਵੱਲ ਹੋਈ ਉਹਨਾਂ ਵੱਲ ਬੱਚੇ ਹੋਏ ਨਿਆਬੂਟ ਜਿਹਦਾ ਦੂਜਾ ਨਾਂ ਕਰਨ ਸੀ ਨਿਸ਼ਾ ਜਿਹਨਾਂ ਮੱਕਾ ਵਸਾਇਆ ਕੀਦਾਰ ਜਿਹੜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਜੱਦੇ ਅਮਜਦ ਸਨ ਉਮੇਲ ਅਤੇ ਪਾਮੇਲ ਇਹ ਸਾਹਬੇ ਰਾਸ ਇਹਨਾਂ ਨੂੰ ਆਖਿਆ ਗਿਆ ਰੋਹਾ ਹਿਰਾ ਯਤੂਰ ਤੀਮਾ ਤਾ ਨਾਫਸ ਅਤੇ ਇੱਕ ਧੀ ਬਿਸਮਾ ਹੋਈ ਜਿਹੜੀ ਹਜ਼ਰਤ ਸਾਗ ਦੇ ਪੁੱਤਰ ਐਸੂ ਨਾਲ ਵਿਆਹੀ ਗਈ ਅਤੇ ਜਿਹਦੀ ਕੁੱਖੋਂ ਜਿਹੜਾ ਸਲਾਤੀ ਨੇ ਰੋਮ ਦਾ ਜਿਹੜਾ ਬਾਨੀ ਸੀ ਅਦੂਮ ਜਾਂ ਰੋਮ ਪੈਦਾ ਹੋਇਆ ਅੱਗੋਂ ਨਿਆਬੂਤ ਜਿਹੜਾ ਸੀ ਨਾ ਇਹਨਾਂ ਦਾ ਹਜ਼ਰਤ ਇਸਮਾਈਲ ਅਲੈਹਿ ਸਲਾਮ ਦਾ ਵੱਡਾ ਪੁੱਤਰ ਉਹਦੀ ਨਸਲੋਂ ਹੋਇਆ ਉੱਤਰੀ ਅਤੇ ਅਰਚੀ ਯਾਨੀ ਅਤੇ ਇਹ ਜਿਹੜਾ ਪੁੱਤਰ ਸੀ ਨਾ ਉਹਨਾਂ ਦਾ ਇਹ ਪਰਤ ਕੇ ਫਿਰ ਸਿੰਧ ਵਿਲਾਇਤ ਆਰੀਆ ਜੱਟ ਦੇਸ਼ ਵਿੱਚ ਪਰਤਾਇਆ ਆਪਣਾ ਜਿਹੜੀ ਜੱਦੀ ਪੁਸ਼ਤੀ ਇਹਨਾਂ ਦੀ ਭੋਏ ਸੀ ਅਤੇ ਇਹਨਾਂ ਦੇ ਵਿੱਚੋਂ ਫਿਰ ਹੋਏ ਇਹਦੇ ਪੁੱਤਰ ਹੋਏ ਈਲਾ ਅਰਮਾ ਅਰੂਦ ਨਰੀ ਵਰੂਨ ਅਤੇ ਚੰਦਰਮਾ ਵਰੂਨ ਵਰੂਨ ਦੀ ਨਸਲੋਂ ਹੋਇਆ ਜੀ ਜਮਗਰਨੀ ਅਤੇ ਪਰਸ਼ੁਰਾਮ ਜਿਹੜਾ ਹਿੰਦੂਆਂ ਦਾ 6ਵਾਂ ਅਵਤਾਰ ਸੀ ਅਤੇ ਨਰੀ ਜਿਹੜਾ ਸੀ ਇਹਦੀ ਨਸਲੋਂ ਸੂਰਜਵੰਤ ਸੀ ਜੱਟਾਂ ਦਾ ਕਬੀਲਾ ਅਤੇ ਸਮੁੰਦਰਮਾਨ ਜਿਹੜਾ ਸੀ ਉਹਦੀ ਨਸਲੋਂ ਮਤਲਬ ਇਹ ਹੈ ਕਿ ਅੱਗੇ ਪੁੱਤਰ ਚੰਦਰਮਾਨ ਹੋਇਆ ਜਿਹਦੇ ਤੋਂ ਇਹ ਜਿਹੜਾ ਚੰਦਰਵੰਸੀ ਕਬੀਲਾ ਜਿਹੜਾ ਭੱਟੀ ਖਾਨਦਾਨ ਜਿਹੜਾ ਮਸ਼ਹੂਰ ਹੈ ਜਾਂ ਉਹਦੇ 'ਚ ਹੋਣ ਵਾਲੇ ਸਾਰੇ ਕਬੀਲੇ ਹੋਏ ਅੱਗੋਂ ਨਰੀ ਦਾ ਪੁੱਤਰ ਹੋਇਆ ਸੂਰਜ ਸੂਰਜ ਦਾ ਪੁੱਤਰ ਹੋਇਆ ਕਸ਼ੇਪ
ਕਸ਼ੇਪ ਦਾ ਪੁੱਤਰ ਹੋਇਆ ਕਰਨ, ਕਰਨ ਦਾ ਪੁੱਤਰ ਹੋਇਆ ਕਸ਼ੇਪ, ਕਸ਼ੇਪ ਦਾ ਦਿਓਲ, ਦਿਓਲ ਦੇ ਦੋ ਪੁੱਤਰ ਹੋਏ ਮਨੂ ਤੇ ਵੱਛਾ। ਮਨੂ ਦੀ ਨਸਲ ਰਾਮ ਚੰਦਰ ਜੀ ਹੋਏ ਨੇ ਤੇ ਵੱਛੇ ਦੀ ਨਸਲੋਂ, ਵੱਛਾ ਜਿਹੜਾ ਪਹਿਲਾਂ ਸੂਰਜਮੰਦ ਸੀ ਜੱਟ ਮਹਾਰਾਜਾ ਸੀ ਤੇ ਵੱਛੇ ਦਾ ਪੁੱਤਰ ਸੀ ਕਛੂਆ, ਕਛੂਆ ਜਿਹੜਾ ਪਹਿਲਾਂ ਸੂਰਜਮੰਦ ਸੀ ਅਵਤਾਰ ਸੀ ਤੇ ਕਛੂਏ ਦਾ ਪੁੱਤਰ ਅੱਗੋਂ ਹੋਇਆ ਬੁੱਧ, ਕਛੂਏ ਦਾ ਪੁੱਤਰ ਬੁੱਧ, ਬੁੱਧ ਦਾ ਹੋਇਆ ਸ਼ਿਸ਼ਪਾਲ, ਸ਼ਿਸ਼ਪਾਲ ਦਾ ਹੋਇਆ ਹਮਸਾ ਚਾਲਕ, ਹਮਸਾ ਚਾਲਕ ਦਾ ਆਧੂ ਚਾਲਕ, ਆਧੂ ਚਾਲਕ ਦਾ ਨਿਰਮਲ ਚਾਲਕ, ਨਿਰਮਲ ਚਾਲਕ ਦਾ ਨਿਰਾਸ਼ਨਸ ਚਾਲਕ, ਨਿਰਾਸ਼ਨਸ ਚਾਲਕ ਦਾ ਮਹਿੰਦਰ ਚਾਲਕ, ਮਹਿੰਦਰ ਚਾਲਕ ਦਾ ਮਾਸ ਚਾਲਕ, ਮਾਸ ਚਾਲਕ ਦਾ ਮਾਲਕੂ ਚਾਲਕ, ਮਾਲਕੂ ਚਾਲਕ ਦਾ ਸੂਰਜ ਚਾਲਕ, ਸੂਰਜ ਚਾਲਕ ਦਾ ਲੀਲਾ ਚਾਲਕ, ਲੀਲਾ ਚਾਲਕ ਦਾ ਅੰਮ੍ਰਿਤ ਚਾਲਕ, ਅੰਮ੍ਰਿਤ ਚਾਲਕ ਦਾ ਗਿਆਨ ਚਾਲਕ, ਗਿਆਨ ਚਾਲਕ ਦਾ ਅਮਰ ਮੱਲ, ਅਮਰ ਮੱਲ ਦਾ ਗੁਲਾਬ ਚਾਲਕ, ਗੁਲਾਬ ਚਾਲਕ ਦਾ ਹਸ਼ਮਤ ਚਾਲਕ, ਹਸ਼ਮਤ ਚਾਲਕ ਦਾ ਪੁੱਤਰ ਬੂੜਾ ਚਾਲਕ, ਸਿੰਧੀ ਜੀ ਨੂੰ ਬੂੜੋ ਚਾਲਕ ਆਉਂਦੇ ਨੇ। ਅੱਗੇ ਉਹਦਾ ਪੁੱਤਰ ਜ਼ਬਰਮੱਲ, ਜ਼ਬਰਮੱਲ ਦਾ ਪੁੱਤਰ ਹੰਸਾਰਾਜ, ਹੰਸਾਰਾਜ ਦਾ ਪੁੱਤਰ ਭੋਜਰਾਜ, ਭੋਜਰਾਜ ਦਾ ਪੁੱਤਰ ਸੂਰਜਮੁਖੀ ਰਾਜ, ਸੂਰਜਮੁਖੀ ਰਾਜ ਦਾ ਕਿਰਨ ਰਾਜ, ਕਿਰਨ ਰਾਜ ਦਾ ਪੁੱਤਰ ਚੰਦਰ ਸਿੰਘ ਰਾਜ, ਚੰਦਰ ਸਿੰਘ ਦਾ ਰਾਜ ਦਾ ਪੁੱਤਰ ਗਵਾ ਸਿੰਘ ਸੀਨ, ਗਵਾ ਸਿੰਘ ਸੀਨ ਦਾ ਪੁੱਤਰ ਬਾਲਦਾ ਸੀਨ, ਬਾਲਦਾ ਸੀਨ ਦਾ ਪੁੱਤਰ ਦੂਰਦੇਸ਼ੀ ਰਾਜ, ਦੂਰਦੇਸ਼ੀ ਰਾਜ ਦਾ ਪੁੱਤਰ ਹੰਸਾ ਸੀਨ, ਹੰਸਾ ਸੀਨ ਦਾ ਪੁੱਤਰ ਮੂਲ ਰਾਜ ਅਤੇ ਮੂਲ ਰਾਜ ਦਾ ਪੁੱਤਰ ਚਾਲਕ ਰਾਜ, ਚਾਲਕ ਰਾਜ ਦਾ ਪੁੱਤਰ ਸੋਤਰਕ ਰਾਜ ਜਾਂ ਸ਼ਸਤਰਕ ਰਾਜ ਜਾਂ ਸਰਕਪ ਰਾਜ, ਜਿੰਨੇ ਅਜ਼ੀਮ ਜੱਟ ਨੇ ਯੂਨੀਵਰਸਿਟੀ ਬਣਾਈ ਸੀ 8000 ਸਾਲ ਪਹਿਲੇ ਟੈਕਸਲੇ ਦੇ ਲਾਗੇ। ਅੱਗੋਂ ਸੋਤਰਕ ਦਾ ਪੁੱਤਰ ਹੋਇਆ ਸਰੋਇਆ ਰਾਜ, ਸਰੋਏ ਦਾ ਪੁੱਤਰ ਮਾਲਰਾ ਮੱਲੀ, ਮੱਲੀ ਦੇ ਪੁੱਤਰ ਹੋਏ ਪੰਜ ਭੁੱਟਾ, ਡਾਰ, ਨਾਇਚ, ਸ਼ਜਰਾ ਅਤੇ ਲੰਗਾਹ ਅਤੇ ਧੀਆਂ ਹੋਈਆਂ ਗਿਆਨਰੀ ਦੇਵੀ, ਸਰਸਵਤੀ ਦੇਵੀ ਅਤੇ ਪਦਮਣੀ ਦੇਵੀ। ਅੱਗੋਂ ਨਾਇਚ ਜਿਹੜਾ ਸੀ ਉਹਦਾ ਪੁੱਤਰ ਹੋਇਆ ਬੁੱਚਾ, ਸੁਹਾਵਣ, ਨੌਲ, ਤੂਰ, ਤੋਮੜਾ, ਤੂਰ ਦਾ ਹੀ ਦੂਜਾ ਨਾਂ ਤੋਮੜਾ ਸੀ, ਬੱਚਾ, ਪਨਾਇਚ, ਸੁਹਾਵੜਾ, ਸੁਹਾਵਾ, ਡਾਹ, ਨੱਚ, ਵੜਛਾ ਦੂਜਾ ਨਾਂ ਵੜਾਇਚ ਅਤੇ ਨਾਇਕ, ਅਤੇ ਧੀਆਂ ਹੋਈਆਂ ਵਡੌਰ ਮਾਈ, ਸੋਢੀ ਮਾਈ, ਜਿੰਦਾ ਮਾਈ, ਬੁੱਢੀ ਮਾਈ, ਜਿਉਂਦੀ ਮਾਈ, ਸੱਤ ਭਰਾਈ, ਜੀਵਨ ਮਾਈ, ਭਾਗਲ ਮਾਈ ਅਤੇ ਅੰਬਲ ਮਾਈ। ਅੱਗੋਂ ਬੁੱਚਾ ਦੇ ਪੁੱਤਰ ਹੋਏ ਜੀ ਜੱਲਾ, ਬੇਲ, ਬਾਇਲ, ਮਲਕ, ਖਾਂ, ਬੇਲਾ, ਸਾਨਾ, ਦਾਂਦਲ, ਪਨਾ, ਗਗਲਾ, ਪੰਨੂ, ਬੰਗੂ, ਨੀਜੜਾ, ਨੇਤਾ, ਵੋਰਾ, ਬੜਨ, ਜਾਨ ਅਤੇ ਸਬਰਾ। ਅੱਗੋਂ ਪੰਨੂ ਦੇ ਪੁੱਤਰ ਹੋਏ ਪਨੂਹਾ, ਪਣ, ਪੁੰਨ, ਪਲੂਹਾ, ਸਾਵੰਦ, ਰੁਸਤਮ, ਫਕੀਆ, ਪੰਨੂ ਮਾਣ ਅਤੇ ਪਨੂੰਜਾ। ਅੱਗੋਂ ਪਨੂਹਾ ਦੇ ਪੁੱਤਰ ਹੋਏ ਨੇ ਪੱਖਰ, ਜਿਹਦੇ ਤੋਂ ਪਖਰਾਣੀ ਕਬੀਲਾ ਬਣਿਆ ਜੱਟਾਂ ਦਾ, ਵਜ਼ੀਰ, ਜਿਹਦੇ ਤੋਂ ਵਜ਼ੀਰਾਣੀ ਕਬੀਲਾ ਜੱਟਾਂ ਦਾ ਬਣਿਆ, ਅਦਲ, ਜਿਹਦੇ ਤੋਂ ਅਦਲਾਣੀ ਕਬੀਲਾ, ਅਤੇ ਗਦਲਾ, ਜਿਹਦੇ ਤੋਂ ਗਦਲਾਣੀ ਕਬੀਲਾ। ਤੋ ਪਿਆਰਿਓ, ਇਹ ਅਹਿਵਾਲ ਸੀ ਪਨੂਹਾਂ ਜੱਟ ਕਬੀਲੇ ਦਾ।